देश दुनिया च वसदे पंजाबियों नूं जी आया। मैं हरजिंदर सिंह रंधावा, तुसीं देख रहे हो पंजाब टैलीविजन, और मेरे नाल ने डॉक्टर अमरजीत सिंह गरेवाल। अज जदों पंजाब एक वड्डी लड़ाई च पिया है, पंजाब दे किसान वड्डे संघर्ष विच ने, केंद्र नाल टकरा दी स्थिति है, उस वेले साडी जिम्मेवारी बनती है कि असी परिस्थितियां नूं, उन्हां हालातां नूं परिभाषित करन दे यतन च होईए जिहड़े हालात इहदा कारण ने। खेती रिफॉर्म्स नूं लैके बड़े तरह दीआं अफवाहां ने, बड़े तरह के भरम ने। देखना यह है कि यह सचमुच पंजाब ते किसानी नूं किन्नी घुटा लाउंदे है। डॉक्टर अमरजीत गरेवाल पंजाबी हलकियां दा एक वड्डा नां है, चिंतनशील ने, और इन्होंने इस रिफॉर्म्स नूं भी पढ़िया। इन्हां नाल गल करदे हां और कोशिश करांगे कि जिहड़े मेन पंजाब दे पंज चार वड्डे विद्वान ने उन्हां तों स्पष्ट होवे कि आखिर किन्ने कु वड्डे नुकसान होण वाले आ और इस टकराव तों बाद दी स्थिति की बनण वाली है। डॉक्टर गरेवाल जी आया आखदा है और मैनूं जरूर दसो कि ये हालात रिफॉर्म्स नूं लैके की ने और जिहड़े असल दे विच रिफॉर्म्स है ने इन्हां दे विच मैनूं इन्हां दी टोटल समीक्षा करके दिओ जरा तुहाडे शब्दां च, मेरे बहुते सवाल ने। थैंक यू सर, थैंक यू, थैंक यू। रंधावा साहब, पहला सवाल तो यह उठता है कि असीं अज उस प्रबंध की लंबी उम्र वास्ते लड़ाई लड़ रहे हैं जिस प्रबंध ने सानू खुदकुशियां दे राहे पाया होया, खुदकुशियां लई मजबूर किया होया, जिसने पंजाब, पंजाब की धरती, पंजाब के पौन पाणियां ते इहदियां कदरां कीमतां नूं मरने पाया होया। साडा वर्तमान किसान संघर्ष उस व्यवस्था नूं बचाउण ते लग्या होया जो केवल पंजाब दे पौन पाणियां नूं ही नहीं इसके अर्थचारे अते भाईचारकता नूं भी बर्बाद करी जा रहा है। कहण तों मतलब है कि पंजाब अज इकोलॉजिकल, इकोनॉमिक ते सोशल हर किस्म दे क्राइसिस दे विचों दी लंघ रहा। असीं इह भी जाणदे हां, सारे जाणदे हां कि झोने की कास्ट उपर आधारित जिहड़ा खेती ढांचा इस वेले असीं अडोप्ट कीता होया वह पंजाब नूं तबाह करी जा रहा। यह ढांचा इसलिए चल रहा क्योंकि केंद्र सरकार की लंबे समय तो यो सोच बनी हुई है कि देश नूं भुखमरी तो बचाउण लई पंजाब नूं अनाज उत्पादन उपर निर्भर बना के रखा जाए। अजिहा करन लई पंजाब की खेतीबाड़ी विच कणक झोने तो इलावा दूसरियां फसलां आर्थिक खेतर विच सनत अते सर्विस सैक्टर नूं दूर रखा जाए। जेकर दूसरियां फसलां ते दूसरे जिहड़े धंधे ने सर्विस सैक्टर जां सनत आ उहनूं दूर रखांगे ते लोकां दी तां ही जिहड़ी कणक झोने की काश्त उपर कॉन्सेंट्रेशन बनी रहेगी। इस व्यवस्था ने जिथे भारत का ढिड तां अनाज नाल भर दिता उत्थे अपना ढिड जहरां नाल भर लिया। मॉडर्न सैक्टर भाव सनत अते सर्विस सैक्टर की अणहोंद कारण अपने नौजवान बच्चों नूं बेरोजगारी, नशे, जुर्म अते प्रवास की दलदल विच करकण लई मजबूर कर दिता। कि असीं उस व्यवस्था की लंबी उम्र लई लड़ाई लड़ रहे हाँ जिस व्यवस्था करके पंजाब अज आत्महत्या के राहे पिया होया। यह व्यवस्था यकीनी बनाउंदी है कि पंजाब के किसान परिवार कणक झोने की काश्त तो इलावा होर कोई काम ना कर सकन। उन्हां अंदर यह भावना दृढ़ करवाई जाती है कि केवल अते केवल झोने की काश्त ही उन्हां नूं बचा सकती है, कि झोना ही उन्हां दी सर्वाइवल का इको एक आधार। स्थिति यह बना दिती गई कि जे झोने की खरीद बंद हुंदी है तो किसान मरदा, जेकर झोने की काश्त जारी रहती है तो पंजाब मरदा। हकीकत विच तां दोनों ही मर रहे हैं अते असीं दोनों नूं बचा के रखना। हैरानी इस गल दी है कि मौजूदा किसान संघर्ष विच झोने की समर्थन मुल उपर खरीद जारी रखने लई तां सारे रौला पा रहे हैं पर बदलवियां फसलां नूं मुनाफे योग बना के पंजाब की खेती विच वनसंबंधता लियाउण की मंग कोई भी नहीं कर रहा। किसान परिवारां दी आमदन वधाउण लई उन्हां दे मुंडे कुड़ियां लई मॉडर्न सैक्टर दा निर्माण करके नौकरियां दी व्यवस्था पैदा करन दी गल किते भी नहीं चल रही। एक दो एकड़ वाले किसान दी फसल जेकर डेढ़े मुल ते भी बिक जांदी है उह तां भी नहीं बचदा।
ਉਹ ਤਾਂ ਹੀ ਬਚਦਾ ਜੇਕਰ ਉਸਦੇ ਮੁੰਡੇ ਜਾਂ ਕੁੜੀ ਨੂੰ ਕੋਈ ਵਧੀਆ ਨੌਕਰੀ ਮਿਲ ਜਾਵੇ। ਇਸ ਸੰਘਰਸ਼ ਦਾ ਅਸਲ ਲਾਭ ਤਾਂ ਕੇਵਲ ਸਬਸਿਡੀਆਂ ਖਾਣ ਵਾਲੇ ਵੱਡੇ ਕਿਸਾਨਾਂ ਨੂੰ ਹੋਣ ਵਾਲਾ ਜੀ। ਸਾਡਾ ਸਵਾਲ ਬਿਲਕੁਲ ਸਪਸ਼ਟ ਹੈ ਕਿ ਕੀ ਕੋਈ ਐਸਾ ਢੰਗ ਤਰੀਕਾ ਨਹੀਂ ਨਿਕਲ ਕੱਢਿਆ ਜਾ ਸਕਦਾ ਜਿਸ ਨਾਲ ਪੰਜਾਬ ਵੀ ਬਚ ਜਾਵੇ ਤੇ ਕਿਸਾਨ ਵੀ ਨਾ ਮਰੇ। ਕੇਵਲ ਧਨੀ ਕਿਸਾਨੀ ਹੀ ਨਹੀਂ ਗਰੀਬ ਕਿਸਾਨ ਵੀ ਬਚੇ। ਸਾਨੂੰ ਇੱਕ ਅਜਿਹੀ ਵਿਵਸਥਾ ਦੀ ਤਲਾਸ਼ ਕਰਨੀ ਪਏਗੀ ਜਿਸ ਵਿੱਚ ਨਾ ਪੰਜਾਬੀ ਮਰੇ ਤੇ ਨਾ ਹੀ ਕਿਸਾਨ ਤੇ ਨਾ ਹੀ ਪੰਜਾਬ। ਜੇਕਰ ਸਿਰ ਜੋੜ ਕੇ ਬੈਠਾਂਗੇ ਤਾਂ ਅਜਿਹੀ ਵਿਵਸਥਾ ਢੂੰਡਣੀ ਕੋਈ ਮੁਸ਼ਕਲ ਨਹੀਂ ਹੋਵੇ। ਇੱਕ ਅਜਿਹੀ ਵਿਵਸਥਾ ਜੋ ਚਾਰ ਸਵਾਲਾਂ ਦਾ ਜਵਾਬ ਦੇਵੇ। ਨੰਬਰ ਇੱਕ, ਪਹਿਲਾ ਸਵਾਲ ਕਿ ਪੰਜਾਬ ਦੇ ਕਿਸਾਨ ਪਰਿਵਾਰਾਂ ਖਾਸ ਕਰਕੇ ਗਰੀਬ ਤੇ ਬੇਜ਼ਮੀਨੇ ਪਰਿਵਾਰਾਂ ਦੀ ਆਮਦਨ ਵਿੱਚ ਵਾਧਾ ਕਿਵੇਂ ਕੀਤਾ ਜਾਵੇ। ਕਿਸਾਨ ਪਰਿਵਾਰਾਂ ਦੀ ਆਮਦਨ ਕੇਵਲ ਖੇਤੀਬਾੜੀ ਉੱਪਰ ਹੀ ਨਿਰਭਰ ਨਹੀਂ ਕਰਦੀ, ਬਿਨਾਂ ਸ਼ੱਕ ਖੇਤੀ ਆਮਦਨ ਵੀ ਵਧਣੀ ਚਾਹੀਦੀ ਹੈ। ਪਰ ਗਰੀਬ ਕਿਸਾਨ ਪਰਿਵਾਰ ਜੋ ਆਪਣੇ ਬੱਚਿਆਂ ਨੂੰ ਲੱਖਾਂ ਰੁਪਈਏ ਖਰਚ ਕੇ ਇੰਜੀਨੀਅਰਿੰਗ ਜਾਂ ਕੋਈ ਹੋਰ ਪ੍ਰੋਫੈਸ਼ਨਲ ਕੋਰਸ ਕਰਵਾਉਂਦੇ ਹਨ, ਜਦੋਂ ਉਹਨਾਂ ਦੇ ਬੱਚੇ ਦਰ ਦਰ ਭਟਕਦੇ ਨੇ, ਕੋਈ ਨੌਕਰੀ ਨਹੀਂ ਮਿਲਦੀ, ਤਾਂ ਉਹਨਾਂ ਤੇ ਕੀ ਬੀਤਦੀ ਹੋਵੇਗੀ, ਇਸ ਬਾਰੇ ਕਿਉਂ ਨਹੀਂ ਸੋਚਿਆ ਜਾ ਰਿਹਾ। ਦੂਸਰੀ ਗੱਲ ਨੰਬਰ ਦੋ ਕਿ ਪੰਜਾਬ ਦੀ ਧਰਤੀ, ਇਸਦੇ ਪੌਣ ਪਾਣੀ ਅਤੇ ਭਾਈਚਾਰਕ ਕਦਰਾਂ ਕੀਮਤਾਂ ਨੂੰ ਨਵ ਉਦਾਰਵਾਦੀ ਮਾਰੂ ਪ੍ਰਭਾਵਾਂ ਤੋਂ ਕਿਵੇਂ ਬਚਾਇਆ ਜਾਵੇ। ਪੰਜਾਬ ਦੀ ਲੰਮੀ ਉਮਰ ਲਈ ਇਸ ਦਿਸ਼ਾ ਵਿੱਚ ਸੋਚ ਵਿਚਾਰ ਕਰਨੀ ਵੀ ਓਨੀ ਹੀ ਜ਼ਰੂਰੀ ਹੈ। ਨੰਬਰ ਤਿੰਨ ਕਿ ਪੰਜਾਬ ਦੇ ਨਵ ਨਿਰਮਾਣ ਦਾ ਏਜੰਡਾ ਕੀ ਹੋਵੇ ਜਿਸ ਨਾਲ ਪੰਜਾਬ ਅਤੇ ਕਿਸਾਨੀ ਦੋਨੋਂ ਬਚ ਜਾਣ, ਖਾਸ ਕਰਕੇ ਨਿਮਨ ਕਿਸਾਨੀ। ਨੰਬਰ ਚਾਰ ਕਿ ਕੀ ਕਿਸੇ ਅਜਿਹੇ ਮਾਡਲ ਦਾ ਨਿਰਮਾਣ ਕੀਤਾ ਜਾ ਸਕਦਾ ਜਿਸ ਰਾਹੀਂ ਸਰਕਾਰ ਭਾਵ ਸਟੇਟ ਅਤੇ ਮੰਡੀ ਭਾਵ ਕਾਰਪੋਰੇਟ ਉੱਪਰ ਸਾਡੀ ਨਿਰਭਰਤਾ ਘੱਟ ਕੇ ਵਿਕੀਪੀਡੀਆ ਦੀ ਤਰਸ ਤੇ ਸਵੈ ਨਿਰਭਰਤਾ ਵੱਲ ਵੱਧਦੇ ਹੋਏ ਆਪਣੇ ਖੁਸ਼ਹਾਲ ਜੀਵਨ ਦਾ ਨਿਰਮਾਣ ਖੁਦ ਹੀ ਕਰ ਲਈਏ। ਜੇਕਰ ਵਿਕੀਪੀਡੀਆ ਕਾਰਪੋਰੇਟ ਨੂੰ ਹਰਾ ਸਕਦਾ ਤਾਂ ਪਿੰਡ ਕਿਉਂ ਨਹੀਂ ਹਰਾ ਸਕਦਾ। ਕੋਈ ਮੁਸ਼ਕਲ ਕੰਮ ਨਹੀਂ, ਸਮੱਸਿਆ ਕੇਵਲ ਇੰਨੀ ਹੈ ਕਿ ਅਸੀਂ ਹਾਲੇ ਇਸ ਦਿਸ਼ਾ 'ਚ ਸੋਚਣਾ ਸ਼ੁਰੂ ਨਹੀਂ ਕੀਤਾ। ਨਾ ਵਰਤਮਾਨ ਵਿਵਸਥਾ ਤੇ ਨਾ ਹੀ ਉਹ ਵਿਵਸਥਾ ਜੋ ਇਹਨਾਂ ਨਵੇਂ ਕਾਨੂੰਨਾਂ ਰਾਹੀਂ ਖੜੀ ਕੀਤੀ ਜਾ ਰਹੀ ਹੈ ਕਿਸਾਨ, ਪਿੰਡ ਅਤੇ ਪੰਜਾਬ ਨੂੰ ਬਚਾ ਸਕਦੀ ਹੈ। ਇਹ ਦੋਨੋਂ ਵਿਵਸਥਾਵਾਂ ਪੰਜਾਬ ਦੇ ਨਿਗਾਰ ਵੱਲ ਨੂੰ ਹੀ ਸੰਕੇਤ ਕਰਦੀ। ਸਰਕਾਰ ਤੇ ਮੰਡੀ ਦੋਨਾਂ ਦੇ ਤਰਕ ਤੋਂ ਪਾਰ ਜਾ ਕੇ ਸੋਚਣ ਦੀ ਲੋੜ ਹੈ ਇਸ ਵਕਤ। ਜਿੱਥੋਂ ਤੱਕ ਮੌਜੂਦਾ ਕਿਸਾਨ ਸੰਘਰਸ਼ ਦੀ ਗੱਲ ਹੈ, ਇਹਨੂੰ ਸਮਝਣਾ ਵੀ ਜ਼ਰੂਰੀ ਹੈ। ਜਿਹੜੀਆਂ ਕਿਸਾਨ ਜਥੇਬੰਦੀਆਂ ਖੱਬੇ ਪੱਖੀ ਰੈਡੀਕਲ ਧਿਰਾਂ ਇਸ ਸੰਘਰਸ਼ ਨੂੰ ਮੂਹਰੇ ਹੋ ਕੇ ਲੜ ਰਹੀਆਂ ਨੇ, ਉਹ ਚੋਣਾਂ ਦੀ ਰਾਜਨੀਤੀ ਵਿੱਚ ਵਿਸ਼ਵਾਸ ਨਹੀਂ ਰੱਖ, ਉਹ ਸ਼ਾਇਦ ਆਉਣ ਵਾਲੀਆਂ ਚੋਣਾਂ ਵਿੱਚ ਭਾਗ ਵੀ ਨਾ ਲੈਣ। ਪਰ ਜਿਹੜੀਆਂ ਸਿਆਸੀ ਪਾਰਟੀਆਂ ਨੇ ਚੋਣਾਂ ਲੜਨੀਆਂ ਨੇ, ਉਹ ਹਾਲ ਦੀ ਘੜੀ ਕੇਵਲ ਸ਼ਤਰੰਜ ਦੀ ਖੇਡ ਹੀ ਵਿਛਾਈ ਬੈਠੀਆਂ ਨੇ, ਇਹ ਖੇਡ ਹੀ ਖੇਡ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਇਹ ਨਵ ਉਦਾਰਵਾਦੀ ਏਜੰਡਾ ਕਿਉਂ ਲਿਆ ਰਹੀ ਹੈ, ਇਹ ਇੱਕ ਕੁਐਸਚਨ ਹੈ। ਭਾਰਤ ਨੂੰ ਨਵ ਉਦਾਰਵਾਦੀ ਲੀਹਾਂ ਉੱਪਰ ਤੋਰਨ ਵਾਲੀ ਕਾਂਗਰਸ ਇਸ ਨਵ ਉਦਾਰਵਾਦੀ ਏਜੰਡੇ ਭਾਵ ਨਵੇਂ ਕਾਨੂੰਨਾਂ ਦਾ ਵਿਰੋਧ ਕਿਉਂ ਕਰ ਰਹੀ ਹੈ, ਇਹ ਵੀ ਸਵਾਲ ਹੈ। ਬਿਲਕੁਲ, ਅਕਾਲੀ ਦਲ ਕਦੀ ਹੱਕ ਵਿੱਚ ਤੇ ਕਦੀ ਉਲਟ ਖੜ ਕੇ ਆਪਣੇ ਪੈਂਤੜੇ ਕਿਉਂ ਬਦਲ ਰਿਹਾ, ਲੋਕ ਇਹ ਵੀ ਜਾਣਨਾ ਚਾਹੁੰਦੇ ਹਨ। ਮੇਰਾ ਕੇਵਲ ਇੰਨਾ ਹੀ ਕਹਿਣਾ ਕਿ ਇਹ ਸਾਰੀਆਂ ਸਿਆਸੀ ਪਾਰਟੀਆਂ ਜੋ ਕਿਸਾਨ ਹਿੱਤਾਂ ਦੇ ਨਾਮ ਤੇ ਆਪੋ ਆਪਣੀ ਚੋਣ ਰਾਜਨੀਤੀ ਲੜ ਰਹੀਆਂ ਨੇ, ਖੁਸ਼ੀ ਖੁਸ਼ੀ ਲੜਨ, ਪਰ ਇਹਨਾਂ ਨੂੰ ਇਹ ਲੜਾਈ ਆਲਟਰਨੇਟ ਵਿਵਸਥਾ ਦੇ ਨਿਰਮਾਣ ਲਈ ਲੜਨ ਦੀ ਲੋੜ ਹੈ। ਇਸ ਨਾਲ ਕਿਸਾਨ, ਪਿੰਡ ਅਤੇ ਪੰਜਾਬ ਦਾ ਹੀ ਫਾਇਦਾ ਨਹੀਂ ਹੋਣਾ, ਇਹਨਾਂ ਸਿਆਸੀ ਪਾਰਟੀਆਂ ਦੀ ਖੁਰ ਰਹੀ ਭਰੋਸੇਯੋਗਤਾ ਵੀ ਬਹਾਲ ਹੋਵੇਗੀ। ਕਦੀ ਕਦਾਈ ਲੋਕਾਂ ਦੇ ਭਲੇ ਦੀ ਗੱਲ ਵੀ ਕਰ ਲੈਣੀ ਚਾਹੀਦੀ ਹੈ। ਸ਼ਾਇਦ ਇਹ ਸਿਆਸੀ ਪਾਰਟੀਆਂ ਇਸ ਦਿਸ਼ਾ 'ਚ ਘੱਟ ਹੀ ਸੋਚਦੀਆਂ ਨੇ। ਪੰਜਾਬ ਦੀਆਂ ਇਹ ਸਿਆਸੀ ਪਾਰਟੀਆਂ ਤਾਂ ਪਤਾ ਨਹੀਂ ਇਸ ਦਿਸ਼ਾ ਵਿੱਚ ਸੋਚਣਗੀਆਂ ਵੀ ਕਿ ਨਹੀਂ, ਪਰ ਇਹ ਕਿਸਾਨ ਜਥੇਬੰਦੀਆਂ ਜੋ ਕਿਸਾਨ ਹਿੱਤਾਂ ਨੂੰ ਲੈ ਕੇ ਇੱਕ ਸਾਂਝੇ ਪਲੈਟਫਾਰਮ ਤੇ ਜੁੜੀਆਂ ਹੋਈਆਂ ਨੇ, ਇਸ ਵਕਤ ਉਹਨਾਂ ਨੂੰ ਆਪਣੀਆਂ ਵਿਚਾਰਧਾਰਕ ਘੇਰੇਬੰਦੀਆਂ ਤੋਂ ਬਾਹਰ ਆ ਕੇ
ਪਿੰਡ ਪੰਜਾਬ ਅਤੇ ਕਿਸਾਨ ਦੀ ਸਰਵਾਈਵਲ ਲਈ ਨਵੇਂ ਸਿਰੇ ਤੋਂ ਸੋਚ ਵਿਚਾਰ ਕਰਕੇ ਇਸ ਸੰਘਰਸ਼ ਨੂੰ ਨਵੀਂ ਤਰ੍ਹਾਂ ਵਿਵਰਨ ਦੀ ਲੋੜ ਹੈ। ਸਾਰੀਆਂ ਕਿਸਾਨ ਅਤੇ ਸਿਆਸੀ ਧਿਰਾਂ ਕਿਸੇ ਸਾਂਝੇ ਮੁੱਦੇ ਤੇ ਇਕੱਠੀਆਂ ਹੋਈਆਂ ਨੇ ਅੱਜ। ਧੰਨ ਭਾਗ ਇਸ ਮੌਕੇ ਨੂੰ ਇਹ ਹੀ ਨਹੀਂ ਜਾਣ ਦੇਣਾ ਚਾਹੀਦਾ, ਪੰਜਾਬ ਦੇ ਨਵ ਨਿਰਮਾਣ ਲਈ ਸੰਘਰਸ਼ ਦੇ ਪਲ ਹਨ। ਅਜਿਹੇ ਪਲ ਇਤਿਹਾਸ ਵਿੱਚ ਕਦੀ ਕਦਾਈ ਹੀ ਆਉਂਦੇ ਨੇ, ਇਕੱਠੇ ਹੋ ਕੇ ਸਾਂਭਣ ਦੀ ਲੋੜ ਹੈ। ਡਾਕਟਰ ਸਾਹਿਬ ਤੁਸੀਂ ਬਹੁਤ ਸੋਹਣਾ ਲਿਖਿਆ ਜਿਹੜਾ ਤੁਸੀਂ ਸਾਨੂੰ ਪੜ੍ਹ ਕੇ ਸੁਣਾਇਆ ਹੈ, ਮੈਨੂੰ ਇੰਝ ਲੱਗਦਾ ਹੈ ਕਿ ਇਹ ਤੁਹਾਡਾ ਵਿਊ ਪੁਆਇੰਟ ਹੈ, ਤੁਹਾਡਾ ਨਜ਼ਰੀਆ ਜਿੰਨਾ ਤੁਸੀਂ ਸਮਝ ਸਕੇ। ਲੇਕਿਨ ਅੱਜ ਜਿਸ ਸਥਿਤੀ 'ਚ ਪੰਜਾਬ ਖੜਾ ਹੈ, ਲਗਭਗ ਹਰੇਕ ਜਮਾਤ ਨੇ ਇਸ ਕਿਸਾਨੀ ਘੋਲ 'ਚ ਆਪਣਾ ਸਮਰਥਨ ਦਿੱਤਾ, ਉਹ ਵਾਰਾ ਉਹਨਾਂ ਨੂੰ ਕਿਸ ਰੂਪ 'ਚ ਖਾਂਦਾ ਇਹ ਸੋਚੇ ਬਿਨਾਂ, ਕਿਉਂਕਿ ਲੋਕ ਨਾਲ ਨੇ, ਲੋਕ ਕਿਸਾਨੀ 'ਤੇ ਨਿਰਭਰ ਨੇ। ਜਮਾਤ ਕੋਈ ਵੀ ਹੈ, ਭਾਵੇਂ ਉਹ ਵਪਾਰੀਆਂ ਦੀ ਹੈ, ਛੋਟੇ ਦੁਕਾਨਦਾਰ ਦੀ ਹੈ, ਹਰ ਬੰਦੇ ਨੂੰ ਪਤਾ ਜੇ ਕਿਸਾਨ ਮਰ ਗਿਆ ਬਚਣਾ ਅਸੀਂ ਵੀ ਨਹੀਂ। ਲੇਕਿਨ ਦੂਜਾ ਪੱਖ ਇਹਦਾ ਹੈ ਕਿ ਟਕਰਾਅ ਆਪਣੀ ਜਗ੍ਹਾ ਜਾਇਜ਼ ਆ, ਕਿ ਕੇਂਦਰ ਇਹ ਮੰਨਣ ਵਾਲਾ ਕਿ ਪੰਜਾਬ ਨੂੰ ਰਾਹਤ ਮਿਲ ਜਾਊ, ਵੱਖਰਾ ਰੱਖ ਲਿਆ ਜਾਊ, ਕਿ ਕੇਂਦਰ ਪੰਜਾਬ ਦੇ ਵਿੱਚ ਇਸ ਬਿੱਲ ਨੂੰ ਲਾਗੂ ਕਰਨ ਤੋਂ ਕੁਝ ਦੇਰ ਲਈ ਟਾਲਾ ਵੱਟ ਸਕਦਾ ਹੈ। ਇਹ ਵੱਡੇ ਸਵਾਲ ਆ, ਸਿਰਫ ਇਹੀ ਮੇਰਾ ਸਵਾਲ ਆਖਰੀ। ਹਾਂਜੀ ਰੰਧਾਵਾ ਸਾਹਿਬ, ਇੱਥੇ ਦੋ ਗੱਲਾਂ ਤੁਸੀਂ ਬਹੁਤ ਕੀਤੀਆਂ ਨੇ ਤੇ ਇਹਨਾਂ ਦੀ ਪਹਿਲੀ ਗੱਲ ਤਾਂ ਇਹ ਆ ਕਿ ਇਸ ਵੇਲੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਇਹ ਮੈਂ ਇਸ ਕਰਕੇ ਇਹ ਗੱਲ ਕਹਿ ਰਿਹਾ ਕਿ ਇਹ ਇੱਕ ਮੌਕਾ, ਜਦੋਂ ਜਿਵੇਂ ਤੁਸੀਂ ਕਿਹਾ ਕਿ ਸਾਰੀਆਂ ਧਿਰਾਂ ਇੱਕ ਮੁੱਦੇ ਤੇ ਇਕੱਠੀਆਂ ਹੋਈਆਂ, ਇਹ ਬਹੁਤ ਰੇਅਰ ਮੂਵਮੈਂਟਸ ਹੁੰਦੇ ਆ ਹਿਸਟਰੀ ਦੇ ਵਿੱਚ ਜਦੋਂ ਸਾਰੀਆਂ ਧਿਰਾਂ ਇੱਕੋ ਉਹਦੇ ਉੱਤੇ ਆ ਕੇ ਇਕੱਠੀਆਂ ਹੋ ਜਾਣ। ਪਰ ਸਾਨੂੰ ਆਪਣੀ ਇਸ ਲੜਾਈ ਨੂੰ ਵਿਸਤਾਰ ਦੇਣ ਦੀ ਲੋੜ ਆ। ਮੇਰਾ ਕਹਿਣਾ ਇਹ ਆ ਕਿ ਜਿਸ ਤਰ੍ਹਾਂ ਦੀ ਅਸੀਂ ਲੜਾਈ ਲੜ ਰਹੇ ਹਾਂ, ਇਹ ਲੜਾਈ ਤਾਂ ਸਾਨੂੰ ਉਹੀ ਵਿਵਸਥਾ ਨੂੰ ਕਾਇਮ ਰੱਖਣ ਵੱਲ ਪ੍ਰੇਰਿਤ ਕਰ ਰਹੀ ਆ, ਜਿਸ ਵਿਵਸਥਾ ਅਧੀਨ ਕਿਸਾਨ ਇੰਨੇ ਵੱਡੇ ਪੱਧਰ ਤੇ ਆਤਮ ਹੱਤਿਆਵਾਂ ਕਰਦੇ ਨੇ, ਪੰਜਾਬ ਦੇ ਪੌਣ ਪਾਣੀ ਤੇ ਸਭ ਕੁਛ ਤਬਾਹ ਹੋ ਰਹੇ ਨੇ, ਪੰਜਾਬ ਦੀਆਂ ਵੈਲਿਊਜ਼ ਖਤਮ ਹੋ ਰਹੀਆਂ ਨੇ। ਸਾਨੂੰ ਇਹ ਮੂਵਮੈਂਟ ਇੱਕ ਅਪਰਚੂਨ ਮੂਵਮੈਂਟ ਹੈਗਾ ਜਿਹਨੂੰ ਪੰਜਾਬ ਦੇ ਨਵ ਨਿਰਮਾਣ ਲਈ ਵਰਤਣ ਦੀ ਲੋੜ ਆ। ਇਹ ਸਾਰੀਆਂ ਧਿਰਾਂ ਸਿਰਫ ਆਪੋ ਆਪਣੇ ਬਹੁਤੀਆਂ ਧਿਰਾਂ ਤਾਂ ਜਿਹੜੀਆਂ ਪੋਲੀਟੀਕਲ ਧਿਰਾਂ ਨੇ ਉਹ ਸਿਰਫ ਆਪਣੇ ਫਾਇਦੇ ਲਈ, ਆਪਣੇ ਇਲੈਕਟੋਰਲ ਗੇਮਸ ਲਈ ਲੜਾਈ ਲੜ ਰਹੀਆਂ ਨੇ। ਪੰਜਾਬ ਦੇ ਕਿਸਾਨ ਆਪਣੀ ਭਲਾਈ ਦੇ ਚਾਹਵਾਨ ਨੇ। ਹੁਣ ਸਾਰਿਆਂ ਨੂੰ ਰਲ ਕੇ ਸੋਚਣ ਦੀ ਲੋੜ ਆ ਕਿ ਇਸ ਮੂਵਮੈਂਟ ਦੇ ਉੱਤੇ ਕੀ ਮਤਲਬ ਰਸਤਾ ਅਖਤਿਆਰ ਕੀਤਾ ਜਾਵੇ। ਦੂਸਰੀ ਗੱਲ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਕੀ ਕੇਂਦਰ ਸਰਕਾਰ ਇਸ ਪ੍ਰੈਸ਼ਰ ਥੱਲੇ ਆ ਕੇ ਮਤਲਬ ਆਪਣੀ ਇਸ ਗੱਲ ਤੋਂ ਮੋੜਾ ਪਾ ਸਕਦੀ ਆ, ਮੇਰਾ ਕਹਿਣਾ ਇਹ ਆ ਕਿ ਜੇਕਰ ਮੋੜਾ ਪਾ ਵੀ ਲਵੇ ਤਾਂ ਵੀ ਪੰਜਾਬ ਦਾ ਕੁਝ ਨਹੀਂ ਸਵਰਨ ਵਾਲਾ। ਇਸ ਜਿਹੜੀ ਸਥਿਤੀ ਪੈਦਾ ਹੋਈ ਆ, ਇੱਕ ਬੜੀ ਧੰਨ ਭਾਗ ਸਥਿਤੀ ਆ ਜਿਹਦੇ ਵਿੱਚ ਸਾਰਾ ਪੰਜਾਬ ਇਕੱਠਾ ਹੋਇਆ ਤੇ ਸਾਰਾ ਪੰਜਾਬ ਆਪਣੇ ਨਵ ਨਿਰਮਾਣ ਲਈ ਸੋਚੇ, ਆਪਣੇ ਬੱਚਿਆਂ ਲਈ ਸੋਚੇ, ਆਪਣੇ ਕਿਸਾਨਾਂ ਲਈ ਸੋਚੇ, ਆਪਣੇ ਦੁਕਾਨਦਾਰਾਂ ਲਈ ਸੋਚੇ, ਆਪਣੇ ਇੰਡਸਟਰੀਅਲਿਸਟ ਬਾਰੇ ਸੋਚੇ ਤੇ ਪੰਜਾਬ ਨੂੰ ਕਿਸੇ ਨਵੇਂ ਰਸਤੇ ਲਈ ਤਿਆਰ ਕੀਤਾ ਜਾਵੇ। ਤੇ ਇਹਦੇ ਲਈ ਮਤਲਬ ਜਿਹੜਾ ਹੁਣ ਏਜੰਡਾ ਤਿਆਰ ਕੀਤਾ ਜਾਵੇ, ਜੇ ਕੇਂਦਰ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਿਆ ਹੋਇਆ ਤਾਂ ਉਸ ਪ੍ਰੈਸ਼ਰ ਨੂੰ ਇੰਨੀ ਕੁ ਛੋਟੀ ਗੱਲ ਲਈ ਨਾ ਵਰਤਿਆ ਜਾਵੇ, ਉਹਨੂੰ ਵਡੇਰੇ ਆਸ਼ਿਆਂ ਲਈ, ਵਡੇਰੇ ਓਬਜੈਕਟਿਵਸ ਨੂੰ ਹਾਸਲ ਕਰਨ ਲਈ ਵਰਤਿਆ ਜਾਣਾ ਚਾਹੀਦਾ। ਮੇਰੀ ਸਿਰਫ ਇੰਨੀ ਕੁ ਗੱਲ ਆ। ਤੇ ਇਹ ਠੀਕ ਆ, ਕਿਸਾਨ ਸੰਘਰਸ਼ ਲੜ ਰਹੇ ਨੇ, ਇਹਦੇ ਵਿੱਚ ਦੋਨੋਂ ਸੰਭਾਵਨਾਵਾਂ ਬਣੀਆਂ ਹੋਈਆਂ। ਨਵੀਂ ਵਿਵਸਥਾ ਕ੍ਰੀਏਟ ਹੋਈ ਜਿਹੜੀ ਇੱਕ ਨਿਊ ਲਿਬਰਲ ਸਥਿਤੀ ਆ, ਤੇ ਜਾਂ ਇਹੀ ਰਹਿੰਦੀ ਆ। ਇਹ ਦੋਨੋਂ ਸਥਿਤੀਆਂ ਨੇ ਮੈਂ ਕਹਿਣਾ ਜੋ ਡਿਜ਼ਾਇਰ ਕਰ ਰਹੀ ਆ ਬੀਜੇਪੀ ਤੇ ਜੋ ਕਿਸਾਨ ਮੰਗ ਰਹੇ ਨੇ। ਇਹ ਕਿਸਾਨ ਨੂੰ ਦੋਨੋਂ ਵਿਵਸਥਾਵਾਂ ਬਚਾ ਨਹੀਂ ਸਕਦੀ ਤੇ ਨਾ ਹੀ ਪੰਜਾਬ ਨੂੰ ਬਚਾ ਸਕਦੀਆਂ ਨੇ। ਸਾਨੂੰ ਬਿਲਕੁਲ ਇੱਕ ਨਵੀਂ ਦਿਸ਼ਾ ਦੀ ਲੋੜ ਆ। ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋਈਆਂ ਨੇ, ਸਾਰੀਆਂ ਧਿਰਾਂ ਇਕੱਠੀਆਂ ਹੋਈਆਂ ਨੇ, ਸਾਰਿਆਂ ਨੂੰ ਰਲ ਕੇ ਸੋਚਣ ਦੀ ਲੋੜ ਆ। ਪੰਜਾਬ ਦੇ ਇਕੱਲੇ ਕਿਸਾਨ ਨੂੰ ਕਿਉਂ ਬਚਾਉਣਾ, ਪੰਜਾਬ ਦੇ ਹਰ ਧਿਰ ਨੂੰ ਬਚਾਉਣ ਦੀ ਲੋੜ ਆ, ਪੰਜਾਬ ਦੇ ਸਟੂਡੈਂਟਸ ਨੂੰ ਬਚਾਉਣ ਦੀ ਲੋੜ ਆ। ਸਭ ਤੋਂ ਵੱਧ ਸ਼ਿਕਾਰ ਤੇ ਇਸ ਵੇਲੇ ਸਟੂਡੈਂਟਸ ਨੇ, ਜਾਂ ਮਤਲਬ ਯੂਥ ਆ। ਜਿੱਥੇ ਕਿਸੇ ਵੇਲੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਹੱਤਿਆਵਾਂ ਮੈਕਸੀਮਮ ਹੁੰਦੀਆਂ ਸੀ 2018 ਤੋਂ ਬਾਅਦ, ਹੁਣ ਯੂਥ ਦੀਆਂ ਹੱਤਿਆ ਮਤਲਬ ਆਤਮ ਹੱਤਿਆਵਾਂ ਮੈਕਸੀਮਮ ਨੇ। ਸੋ ਸਾਨੂੰ ਸਮੁੱਚੇ ਤੌਰ ਤੇ ਇੱਕ ਇੰਟੈਗਰੇਟਡ ਏਜੰਡਾ ਕ੍ਰੀਏਟ ਕਰਨ ਦੀ ਲੋੜ ਆ, ਜਿਹਦੇ ਵਿੱਚ ਕਿਸਾਨਾਂ ਨੂੰ ਹੀ ਨਹੀਂ, ਯੂਥ ਨੂੰ ਵੀ ਬਚਾਉਣ ਦੀ ਲੋੜ ਆ, ਔਰਤਾਂ ਨੂੰ ਵੀ ਬਚਾਉਣ ਦੀ ਲੋੜ ਆ, ਦੁਕਾਨਦਾਰਾਂ ਨੂੰ ਵੀ ਬਚਾਉਣ ਦੀ ਲੋੜ ਆ, ਛੋਟੇ ਕਿਸਾਨਾਂ ਨੂੰ, ਜ਼ਮੀਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਰ ਕਿਸਮ ਦੇ ਲੋਕਾਂ ਨੂੰ ਬਚਾਉਣ ਦੀ ਲੋੜ ਆ। ਉਹਨਾਂ ਲਈ ਇੱਕ ਸਾਂਝਾ ਜਿਹੜਾ ਇੱਕ ਇੰਟੈਗਰੇਟਡ ਪ੍ਰੋਗਰਾਮ ਆ ਉਹ ਡਿਵੈਲਪ ਕੀਤਾ ਜਾ ਸਕਦਾ। ਕੋਈ ਐਸੀ ਸਥਿਤੀ ਨਹੀਂ ਹੈ ਤੇ ਉਸ ਲਈ ਲੜਨ ਦੀ ਲੋੜ ਆ ਮੈਂ ਸਮਝਦਾ। ਹਾਂ ਡਾਕਟਰ ਸਾਹਿਬ, ਇਹ ਠੀਕ ਤੁਸੀਂ ਸਵਾਲ ਉਠਾਇਆ ਹੈ ਕਿ ਇਤਿਹਾਸਿਕ ਪਰਿਪੇਖ ਚ ਦੇਖਿਆ ਵੀ
ਸਾਡੀਆਂ ਅਕਸਰ ਜਿਹੜੀਆਂ ਲਹਿਰਾਂ ਬਣੀਆਂ ਉਹ ਦਮ ਤੋੜ ਗਈਆਂ ਬਿਨਾਂ ਕਿਸੇ ਨਤੀਜੇ ਤੋਂ। ਤੇ ਇਸ ਵਾਰੀ ਜਿਹੜੀ ਇਹ ਲਹਿਰ ਆ, ਜੇ ਇਹਦਾ ਕੋਈ ਸਿਰ ਮੂੰਹ ਨਹੀਂ ਰਹਿੰਦਾ ਜਾਂ ਇਹਨੂੰ ਲੀਡਰਸ਼ਿਪ ਨਹੀਂ ਮਿਲਦੀ ਜਿਹੜੀ ਨੈਗੋਸ਼ੀਏਟ ਕਰ ਸਕੇ ਸੰਬੰਧਿਤ ਧਿਰਾਂ ਨਾਲ ਜਿਨ੍ਹਾਂ ਦੇ ਖਿਲਾਫ਼ ਅਸੀਂ ਲੜਦੇ ਹਾਂ, ਤੇ ਜਾਂ ਕੋਈ ਬਿਨਾਂ ਰਾਜਨੀਤਿਕ ਤਬਦੀਲੀ ਵਾਪਰਿਆਂ ਇਹ ਡਿੱਗ ਪੈਂਦਾ ਇਕੱਠ, ਫਿਰ ਮੈਨੂੰ ਲੱਗਦਾ ਹੈ ਕਿ ਅਸੀਂ ਫਿਰ ਕੁਝ ਸਮੇਂ ਲਈ ਹਨੇਰੀ ਗੁਫਾ 'ਚ ਚਲੇ ਜਾਵਾਂਗੇ। ਤੁਹਾਡਾ ਵਿਊ ਪੁਆਇੰਟ ਮੈਨੂੰ ਲੱਗਦਾ ਇਹ ਹੈ। ਹਾਂ, ਮੈਨੂੰ ਇੱਕ ਹੋਰ ਵੀ ਗੱਲ ਆ, ਇੱਕ ਆਪਾਂ ਜਦੋਂ ਸਾਰੀ ਸਥਿਤੀ ਨੂੰ ਆਪਾਂ ਦੇਖਦੇ ਹਾਂ ਸਾਰੇ ਪਰਸਪੈਕਟਿਵ ਨੂੰ, ਜਿਸ ਤਰ੍ਹਾਂ ਦਾ ਕੇਂਦਰ ਸਰਕਾਰ ਦਾ ਮਤਲਬ ਹੈ ਰਵੱਈਆ, ਐਟੀਟਿਊਡ ਆ, ਜਿਸ ਕਿਸਮ ਦੀ ਉਹਨਾਂ ਦੀ ਸੋਚ ਸਾਨੂੰ ਦਿਖਾਈ ਦਿੰਦੀ ਆ, ਉਹ ਮੈਨੂੰ ਨਹੀਂ ਲੱਗਦਾ ਕਿ ਛੇਤੀ ਕੀਤੇ ਇਸ ਇਹਨਾਂ ਜਿਹੜੇ ਇਹਨਾਂ ਨੂੰ ਵਿਦਡਰਾਅ ਕਰਨਗੇ ਇਹਨਾਂ ਚੀਜ਼ਾਂ ਨੂੰ। ਜੇ 2 ਸਾਲ ਲਈ ਕਰ ਵੀ ਲੈਣਗੇ ਉਹਦੇ ਨਾਲ ਕੀ ਫਰਕ ਪੈਣ ਲੱਗਿਆ? ਵੈਸੇ ਹੀ ਇਲੈਕਸ਼ਨ ਤੱਕ 3 ਮਤਲਬ ਫਸਲਾਂ ਦੇ ਚੱਕੇ ਜਾਣ ਦੀ ਸੰਭਾਵਨਾ ਹੈਗੀ, 3 ਫਸਲਾਂ ਚੱਕੀਆਂ ਜਾਣਗੀਆਂ ਔਰ ਇਸ ਵੇਲੇ ਸਾਰੇ ਦੇ ਸਾਰੇ ਗੋਡਾਊਨ ਖਾਲੀ ਪਏ ਨੇ, ਤੇ ਮਤਲਬ ਕੇਂਦਰ ਸਰਕਾਰ ਦੀ ਇਸ ਵੇਲੇ ਫਸਲਾਂ ਚੁੱਕਣਾ ਮਜਬੂਰੀ ਹੈ। ਤੇ ਇਸ ਤੋਂ ਬਿਨਾਂ ਵੀ ਜਿਹੜਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਆ ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਕੇਂਦਰ ਸਰਕਾਰ ਡਿਸਟਰਬ ਨਹੀਂ ਕਰੇਗੀ, ਕਰੀ ਨਹੀਂ ਸਕਦੀ। ਸੋ ਮਤਲਬ ਇਹ ਕੋਈ ਇਸ਼ੂ ਨਹੀਂ ਹੈ, ਬਿਲਕੁਲ ਇਸ਼ੂ ਨਹੀਂ ਹੈ ਇਹ ਮਤਲਬ, ਕਿਉਂਕਿ ਤੇ ਦੂਸਰੇ ਗੱਲ ਤੇ 2 ਜਾਂ 3 ਫਸਲਾਂ ਚੁਕਾਉਣੀਆਂ ਮਤਲਬ ਇਹਨਾਂ ਤੋਂ ਵੀ ਮਹਿੰਗੇ ਪਾ ਕੋਈ ਮੁਸ਼ਕਲ ਨਹੀਂ। ਜੇ 2 ਸਾਲ ਲਈ ਮੰਨ ਵੀ ਜਾਂਦੇ ਅਸੀਂ ਕੀ ਗੇਨ ਕੀਤਾ? ਅਸੀਂ ਗੇਨ ਤਾਂ ਕਰਾਂਗੇ ਜੇ ਇਸ ਸਟਰੈਂਥ ਨੂੰ, ਇਸ ਸ਼ਕਤੀ ਨੂੰ ਜਿਹੜੀ ਇਸ ਵੇਲੇ ਪੰਜਾਬ ਨੇ ਕੁਲੈਕਟ ਕੀਤੀ ਆ ਉਹਨੂੰ ਵਡੇਰੇ ਓਬਜੈਕਟਿਵ ਲਈ ਕੇਂਦਰ ਸਰਕਾਰ ਦੇ ਨਾਲ ਮਤਲਬ ਤੋਂ ਕੋਈ ਚੀਜ਼ਾਂ ਲਈ ਤਿਆਰ ਕਰਵਾਇਆ ਜਾਵੇ, ਉਹਨਾਂ ਨੂੰ ਮਨਾਇਆ ਜਾਵੇ। ਵੱਡੀ ਲੋੜ ਇਸ ਏਜੰਡੇ ਨੂੰ, ਇਸ ਮਤਲਬ ਪ੍ਰੋਗਰਾਮ ਨੂੰ ਤਿਆਰ ਕਰਨ ਦੀ ਲੋੜ ਆ। ਮੈਂ ਇਹ ਸਮਝਦਾ ਕਿ ਪੰਜਾਬ ਦੇ ਕਿਸਾਨ ਤਾਂ ਬਹੁਤ ਮਤਲਬ ਉਤਸ਼ਾਹੀ ਨੇ, ਬਹੁਤ ਕੰਮ ਕਰਦੇ ਨੇ, ਪਰ ਪੰਜਾਬ ਦਾ ਜਿਹੜਾ ਇੰਟੈਲੀਜੈਂਸੀ ਆ ਜਿਹ 'ਚ ਮੈਂ ਤੁਸੀਂ ਵੀ ਸ਼ਾਮਲ ਹੋ, ਅਸੀਂ ਪੰਜਾਬ ਨੂੰ ਕੋਈ ਰਾਹ ਦਿਖਾਉਣ ਦੇ ਨਵਾਂ ਕੋਈ ਪ੍ਰੋਗਰਾਮ ਦੇਣ ਦੇ ਸਮਰੱਥ ਨਹੀਂ ਹਾਂ। ਨਹੀਂ ਪਰ ਮੈਂ ਡਾਕਟਰ ਸਾਹਿਬ, ਇਸ਼ੂ ਇਹ ਆ ਕਿ ਲੀਡਰਸ਼ਿਪ ਮਿਸਿੰਗ ਆ ਇਸ ਵੇਲੇ। ਪੰਜਾਬ ਲੀਡਰ ਵੀ ਹੋਣਾ ਇਹ ਮੰਨਣਾ ਪਊ, ਕੋਈ ਕ੍ਰਿਸ਼ਮਈ ਸ਼ਖਸੀਅਤ ਪੰਜਾਬ ਨੂੰ ਲੀਡ ਕਰਦੀ ਨਜ਼ਰ ਨਹੀਂ ਆਉਂਦੀ, ਜਿਹਦਾ ਸਿਰ ਵੀ ਹੋਵੇ ਔਰ ਜਿਹਦੇ ਕੋਲ ਲੋਕਾਂ ਦਾ ਉਹ ਜਿਹੜਾ ਪਾਪੂਲੈਰਿਟੀ ਵਾਲਾ ਸਿਸਟਮ ਆ ਉਹ ਵੀ ਹੋਵੇ। ਸੋ ਮੈਨੂੰ ਲੱਗਦਾ ਹੈ ਕਿ ਮੂਵਮੈਂਟ ਦਾ ਫੇਲ ਹੋਣਾ ਉਹੀ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਕਿ ਜਦੋਂ ਸਾਡੇ ਕੋਲ ਮੂਹਰੇ ਲੱਗਣ ਵਾਲਾ ਕੋਈ ਨਹੀਂ ਹੁੰਦਾ। ਇਸ ਕ੍ਰਾਈਸਿਸ ਚੋਂ ਉੱਭਰਨ ਲਈ ਅਜੇ ਮੈਨੂੰ ਤੁਰੰਤ ਹੱਲ ਤਾਂ ਨਜ਼ਰ ਨਹੀਂ ਆਉਂਦਾ। ਇਹਦਾ ਮਤਲਬ ਹੈ ਕਿ ਇਹ ਜੇ ਵਾਢੀ ਪੈ ਗਈ ਥੋੜੀ ਦੇਰ ਬਾਅਦ ਹੋਰ ਕੁਝ ਸਮੇਂ ਬਾਅਦ, ਤੇ ਫਿਰ ਇਹ ਖਿੰਡ ਪੁੰਡ ਜਾਣਾ ਹੈ, ਪੰਜਾਬ ਨੇ ਉਸੇ ਹੀ ਜਗ੍ਹਾ ਤੇ ਜਾ ਖਲੋਣਾ ਹੈ ਜਿੱਥੋਂ ਖੁਦਕੁਸ਼ੀਆਂ ਨਿਕਲਦੀਆਂ। ਬਿਲਕੁਲ ਉਹ ਤੈਅ ਹੈ ਜੀ, ਮਤਲਬ ਇਸ ਤਰ੍ਹਾਂ ਜੇ ਅਸੀਂ ਨਵੀਂ ਤਰ੍ਹਾਂ ਨਾਲ ਨਹੀਂ ਸੋਚਾਂਗੇ, ਨਵਾਂ ਏਜੰਡਾ ਨਹੀਂ ਲੈ ਕੇ ਆਵਾਂਗੇ, ਮਤਲਬ ਸਿਰਫ ਕੋਈ ਇੱਕ ਲੀਡਰ ਦੀ ਕਹਾਣੀ ਨਹੀਂ ਹੈ ਇੱਥੇ, ਮਤਲਬ ਇੱਥੇ ਲੋੜ ਹੈ ਜੀ ਲੋਕਾਂ ਨੂੰ ਡੈਮੋਕ੍ਰੈਟਿਕਲੀ ਆਰਗਨਾਈਜ਼ ਜਿਵੇਂ ਹੁਣ ਹੋ ਰਹੇ ਨੇ, ਪਲੱਸ ਕੋਈ ਨਵਾਂ ਏਜੰਡਾ, ਕੋਈ ਨਵੀਂ ਸੇਧ, ਕੋਈ ਨਵਾਂ ਪ੍ਰੋਗਰਾਮ। ਤੇ ਜੇ ਅਸੀਂ ਇੱਕ ਲੀਡਰ ਦੇ ਨਾਲ ਨਾਲ ਇੱਕ ਰੈਡੀਕਲ ਪ੍ਰੋਗਰਾਮ, ਇੱਕ ਡਿਸਰਪਟਿਵ ਪ੍ਰੋਗਰਾਮ ਵੀ ਓਨਾ ਹੀ ਜ਼ਰੂਰੀ ਆ ਜਾਂ ਸ਼ਾਇਦ ਉਸ ਤੋਂ ਵੀ ਵੱਧ ਜ਼ਰੂਰੀ ਆ ਜਿੰਨਾ ਕਿ ਇੱਕ ਕਿਸੇ ਜਿਹੜਾ ਕ੍ਰਿਸ਼ਮੇ ਵਾਲਾ ਜਿਹੜਾ ਲੀਡਰ ਆ ਉਹਦਾ ਹੋਣਾ ਜ਼ਰੂਰੀ ਆ। ਇਸ ਵੇਲੇ ਅਸੀਂ ਇਹਨਾਂ ਦੋਨੋਂ ਚੀਜ਼ਾਂ ਤੋਂ ਵਿਰ ਪਏ ਹਾਂ, ਨਾ ਹੀ ਸਾਡੇ ਕੋਲ ਲੀਡਰਸ਼ਿਪ ਆ ਤੇ ਨਾ ਹੀ ਸਾਡੇ ਕੋਲ ਵਿਜ਼ਨ। ਡਾਕਟਰ ਸਾਹਿਬ, ਇਸ ਨਵੀਂ ਬਹਿਸ ਦੇ ਵਿੱਚ ਜਿਹੜੀ ਅਸੀਂ ਅੱਗੇ ਸ਼ੁਰੂ ਕਰਾਂਗੇ ਉਹਦੇ ਵਿੱਚ ਇਹ ਪੱਖ ਲੈ ਕੇ ਆਵਾਂਗੇ ਕਿ ਆਖਰ ਪੰਜਾਬ ਦੇ ਵਿੱਚ ਜਿਹੜਾ ਬੰਦਾ ਪੜ੍ਹਨ ਲਿਖਣ 'ਚ ਰੁਚਿਤ ਹੈ, ਜਿਹੜਾ ਕੰਮ ਕਰ ਰਿਹਾ ਉਹ ਲੀਡ ਕਰੇ, ਭਾਵੇਂ ਉਹ ਐਗਜ਼ੈਂਪਲ ਨਾਲ ਲੀਡ ਕਰੇ ਔਰ ਕੁਝ ਇਸ ਤਰ੍ਹਾਂ ਦੀ ਕਲੈਕਟਿਵ ਲੀਡਰਸ਼ਿਪ ਹੋਵੇ, 8-10 ਬੰਦੇ ਜਿਹੜੇ ਫੀਲਡ ਵਿੱਚ ਹੋਣ, ਭਾਵੇਂ ਉਹ ਕਿਸਾਨ ਯੂਨੀਅਨਾਂ ਵਾਲੇ ਹੀ ਨਾਲ ਸ਼ਾਮਿਲ ਹੋਣ, ਉਹਨਾਂ ਨੂੰ ਇੱਕ ਏਜੰਡਾ ਦੇ ਕੇ ਤੁਸੀਂ ਲੋਕ ਅੱਗੇ ਤੋਰਿਆ ਜਾ ਸਕੇ। 2022 ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਐਜੂਕੇਟ ਕਰਨਾ ਬੜਾ ਜ਼ਰੂਰੀ ਹੈ। ਸੋ ਕੋਸ਼ਿਸ਼ ਕਰਾਂਗੇ ਕਿਸੇ ਦਿਨ ਇਹਨਾਂ ਮੁੱਦਿਆਂ 'ਤੇ ਇੱਕ ਖੁੱਲ੍ਹੀ ਗੱਲਬਾਤ ਦਾ ਮੰਚ ਸਜਾਈਏ। ਤੁਹਾਡੇ ਕੋਲ ਬਹੁਤ ਸੋਰਸ ਨੇ ਜਿਹੜੇ ਸਿਰ ਵਾਲੇ ਨੇ, ਦਿਮਾਗ ਵਾਲੇ ਲੋਕਾਂ ਦੇ, ਸੋ ਚਾਹਾਂਗੇ ਤੁਹਾਨੂੰ ਕਿਸੇ ਦਿਨ ਬੇਨਤੀ ਕਰੀਏ। ਸੋ ਕੱਲ੍ਹ 25 ਤਰੀਕ ਇੱਕ ਵੱਡਾ ਘੋਲ ਹੈ, ਪੂਰੀ ਤਰ੍ਹਾਂ ਪੰਜਾਬ ਮੈਨੂੰ ਲੱਗਦਾ ਬੰਦ ਹੋ ਜੂ, ਕਿਸੇ ਨੇ ਸਾਈਕਲ ਲੈ ਕੇ ਵੀ ਨਹੀਂ ਨਿਕਲਣਾ ਜਿੰਨੀ ਸਪੋਰਟ ਮਿਲ ਰਹੀ ਆ, ਭਾਵੇਂ ਇਹਦੇ ਵਿੱਚ ਕੁਝ ਪਾਰਟੀਆਂ ਆਪਣਾ ਉੱਲੂ ਸਿੱਧਾ ਵੀ ਕਰ ਰਹੀਆਂ। ਖੈਰ, ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਥੈਂਕ ਯੂ।